दियो भाजी रेस दियो A few moments later. ਸਤਿ ਸ਼੍ਰੀ ਅਕਾਲ ਦੋਸਤੋ ਡੀਕੋਕ ਜਲੰਧਰ ਦੇ ਅੱਜ ਸਾਡੇ ਕੋਲ ਗੱਡੀ ਆਈ ਸੀ ਟੋਇਟਾ ਦੀ ਈਟੀਓਸ 1 ਲੱਖ ਤੋਂ ਉੱਤੇ ਗੱਡੀ ਚੱਲ ਚੁੱਕੀ ਹੈ ਗੱਡੀ ਦੇ ਵਿੱਚ ਪਿਕਅਪ ਦੀ ਪ੍ਰੋਬਲਮ ਸੀਗੀ ਅਤੇ ਬਲੈਕ ਸਮੋਕ ਦੀ ਵੀ ਥੋੜ੍ਹੀ ਪ੍ਰੋਬਲਮ ਸੀ ਹੁਣ ਆਪਾਂ ਕਾਰ ਦਾ ਡੀਕਾਰਬਨਾਈਜ਼ ਕਰ ਦਿੱਤਾ ਅਤੇ ਭਾਅ ਜੀ ਦੱਸਣਗੇ ਕਿ ਕਾਰ 'ਚ ਕੀ ਫਰਕ ਆਇਆ ਭਾਅ ਜੀ ਪਹਿਲੇ ਆਪਣਾ ਨਾਮ ਦੱਸਿਓ ਅਤੇ ਦੱਸਿਓ ਹੁਣ ਕੀ ਫਰਕ ਆਇਆ ਗੱਡੀ 'ਚ ਮੇਰਾ ਨਾਮ ਗੋਲਡੀ ਹੈ ਜੀ ਹਾਂਜੀ ਅੱਗੇ ਲਾ ਲਓ ਭਾਅ ਜੀ ਥੋੜ੍ਹਾ ਹਾਂ ਠੀਕ ਹੈ ਗੱਡੀ 'ਚ ਕੀ ਫਰਕ ਆਇਆ ਭਾਅ ਜੀ ਦੱਸਿਓ ਯਾਰ ਜਿਹੜੀ ਪਿਕਅਪ ਦਾ ਅਤੇ ਪਿਕਅਪ ਜਿਹੜੀ ਅੱਗੇ ਨਾਲੋਂ ਵੱਧ ਗਈ ਹੈ ਗੱਡੀ ਦੀ ਗੱਡੀ ਗੱਡੀ ਬਲੈਕ ਸਮੋਕ ਵੀ ਮਾਰਦੀ ਸੀਗੀ ਹੁਣ ਆਪਾਂ ਸਾਰਿਆਂ ਨੂੰ ਦਿਖਾਵਾਂਗੇ ਬਲੈਕ ਸਮੋਕ ਮਾਰਦੀ ਜਾਂ ਨਹੀਂ ਮਾਰਦੀ ਹੁਣ ਚੱਲਣ ਵਿੱਚ ਸਮੂਥ ਹੋ ਗਈ ਗੱਡੀ 'ਚ ਵਧੀਆ ਫੀਲਿੰਗ ਆ ਰਹੀ ਅੱਗੇ ਨਾਲੋਂ ਠੀਕ ਹੈ ਥੈਂਕ ਯੂ ਭਾਅ ਜੀ ਹੁਣ ਤੁਹਾਨੂੰ ਸਾਰਿਆਂ ਨੂੰ ਦਿਖਾ ਦਿੰਦੇ ਹਾਂ ਗੱਡੀ 'ਚ ਕੀ ਫਰਕ ਆਇਆ ਦੇਖੋ ਜੀ ਪਲੀਜ਼ ਫੋਨ ਕਰਕੇ ਆਇਆ ਕਰੋ ਇਸ ਤੋਂ ਬਾਅਦ ਇੱਕ ਅਰਟੀਕਾ ਕਾਰ ਲੱਗੀ ਹੋਈ ਹੈ i10 ਕਾਰ ਲੱਗੀ ਹੋਈ ਹੈ ਇਨੋਵਾ ਗੱਡੀ ਲੱਗੀ ਹੋਈ ਹੈ ਇੱਦਾਂ ਵੇਟਿੰਗ ਹੁੰਦੀ ਹੈ ਸਾਡੀ ਦੁਕਾਨ 'ਤੇ ਪਲੀਜ਼ ਕਾਲ ਕਰਕੇ ਆਇਆ ਕਰੋ ਬਿਨਾਂ ਕਾਲਿੰਗ 'ਤੇ ਨਾ ਆਇਆ ਕਰੋ ਬਿਨਾਂ ਬੁਕਿੰਗ 'ਤੇ ਇੱਦਾਂ ਦੀ ਪ੍ਰੋਬਲਮ ਆ ਜਾਂਦੀ ਹੈ ਹੁਣ ਤੁਹਾਨੂੰ ਦਿਖਾਉਂਦੇ ਹਾਂ ਗੱਡੀ ਦੀ ਸਮੋਕ ਦਾ ਕੀ ਫਰਕ ਆਇਆ ਭਾਈ ਜੀ ਰੇਸ ਦਿਓ ਨਾ ਦਬਾ ਕੇ ਰੱਖਿਓ ਛੱਡਿਓ ਨਾ ਠੀਕ ਹੈ ਜਿੱਦਾਂ ਪਹਿਲੇ ਕਿਤੇ ਦਿਓ ਰੇਸ ਦੇ ਦਿਓ ਆਹ ਦੇਖੋ ਜੀ ਇਸ ਟਾਈਮ ਰੇਸ ਫੁੱਲ ਆ ਰੇਸ ਫੁੱਲ ਸੀਗੀ ਗੱਡੀ ਦੀ ਅਤੇ ਗੱਡੀ ਦੀ ਸਮੋਕ ਗਾਇਬ ਹੋ ਗਈ ਠੀਕ ਹੈ ਭਾਅ ਜੀ ਥੈਂਕ ਯੂ ਸੋ ਤੁਸੀਂ ਦੇਖਿਆ ਗੱਡੀ ਦੀ ਸਮੋਕ ਚਲੇ ਗਈ ਹੈ ਹੁਣ ਆਪਾਂ ਅਰਟੀਕਾ ਕਾਰ ਕਰਦੇ ਪਏ ਹਾਂ ਇਹ ਇਨੋਵਾ ਵੀ ਗੱਡੀ ਆਈ ਸਾਡੇ ਕੋਲ ਇੱਕ ਉੱਧਰ i10 ਖੜੀ ਹੈ ਸੋ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਜੀ ਪਲੀਜ਼ ਗੱਡੀ ਦੀ ਜਿਹੜੀ ਬੁਕਿੰਗ ਕਰਵਾ ਕੇ ਆਇਆ ਕਰੋ ਬਿਨਾਂ ਬੁਕਿੰਗ ਤੋਂ ਨਾ ਆਇਆ ਕਰੋ ਅੱਜ ਸਾਡੇ ਕੋਲ ਆਪਾਂ ਡੈਮੋ ਦੇ ਰਹੇ ਹਾਂ ਇੱਕ ਮਸ਼ੀਨ ਦਾ ਇਹ ਭਾਅ ਜੀ ਆਏ ਸੀ ਲੱਕੀ ਭਾਅ ਜੀ ਇੱਕ ਮਿੰਟ ਆਇਆ ਅੰਦਰ ਲੱਕੀ ਭਾਅ ਜੀ ਇੱਕ ਮਿੰਟ ਆਇਆ ਅੰਦਰ ਆ ਲੱਕੀ ਭਾਅ ਜੀ ਨੇ ਜੀ ਇਹ ਟਾਲੀਵਾਲ ਤੋਂ ਸਾਡੇ ਕੋਲ ਆਏ ਨੇ ਇਹਨਾਂ ਨੇ ਮਸ਼ੀਨ ਲਿੱਤੀ ਸਾਡੇ ਕੋਲ ਅਤੇ ਪਲੀਜ਼ ਸਾਰੇ ਜਾਣੇ ਇਹਨਾਂ ਦੀ ਸਪੋਰਟ ਜ਼ਰੂਰ ਕਰਿਓ ਪਰਸੋਂ 23 ਤਰੀਕ ਨੂੰ ਓਪਨਿੰਗ ਹੈ ਟਾਲੀਵਾਲ ਉਹਨਾਂ ਵਿੱਚ ਅਤੇ ਉੱਥੇ ਆ ਕੇ ਭਾਅ ਜੀ ਦਾ ਸਾਥ ਦਿਓ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਕਾਰ ਡੀਕਾਰਬਨਾਈਜ਼ ਕਰਾਉਣੀ ਹੈ ਜਲੰਧਰ ਆਉਣ ਦੀ ਲੋੜ ਨਹੀਂ ਹੈ ਟਾਲੀਵਾਲ ਦੇ ਨੇੜੇ ਜਿਹੜੇ ਜਿਹੜੇ ਹੈਗੇ ਹੈ ਉੱਥੇ ਜਾ ਕੇ ਆਪਣੀ ਕਾਰ ਡੀਕਾਰਬਨਾਈਜ਼ ਕਰਵਾ ਦਿਓ ਹੁਣ ਭਾਅ ਜੀ ਦੀ ਗੱਡੀ ਲੱਗੀ ਹੋਈ ਹੈ ਸਰਦਾਰ ਜੀ ਦੀ ਆਰਟੀਕਾ ਆਏ ਕਰ ਰਹੇ ਹਾਂ ਆਪਾਂ ਇਸ ਤੋਂ ਬਾਅਦ ਭਾਅ ਜੀ ਆਏ i10 ਵਾਲੇ i10 ਕਰਾਂਗੇ ਅਤੇ ਤੁਹਾਨੂੰ ਬਾਕੀ ਵੀਡੀਓਜ਼ ਵੀ ਅਪਡੇਟ ਕਰਾਂਗੇ ਥੈਂਕ ਯੂ ਜੀ ਸਾਰਿਆਂ ਦਾ ਫਿਰ ਤੋਂ ਰਿਕੁਐਸਟ ਕਰਦੇ ਹਾਂ ਬੁਕਿੰਗ ਕਰਵਾ ਕੇ ਆਇਆ ਕਰੋ ਜੀ